ਕੈਲੀਫੋਰਨੀਆ ਦੇ ਸਕੱਤਰ ਨੇ ਐਲਾਨ ਕੀਤਾ ਕਿ ਡੈਮੋਕ੍ਰੈਟਿਕ ਗਵਰਨਰ ਗੈਵਿਨ ਨਿਊਜ਼ਮ ਨੂੰ ਅਹੁਦੇ ਤੋਂ ਹਟਾਉਣ ਲਈ ਦੁਬਾਰਾ ਵੋਟਾਂ ਪਵਾਉਣ ਬਾਰੇ ਪਟੀਸ਼ਨ ਉੱਤੇ 16 ਲੱਖ ਲੋਕਾਂ ਨੇ ਦਸਤਖਤ ਕੀਤੇ ਨੇ, ਜੋ ਕਿ ਦੁਬਾਰਾ ਵੋਟਾਂ ਪਵਾਉਣ ਦੇ ਲਈ ਮਜਬੂਰ ਕਰਨ ਵਾਸਤੇ ਲੋੜੀਂਦੇ ਦਸਤਖਤਾਂ ਦੇ ਨਾਲੋਂ ਲਗਭਗ 1 ਲੱਖ ਵੱਧ ਹਨ। ਦੁਬਾਰਾ ਵੋਟਾਂ ਪਵਾਉਣ ਮੌਕੇ ਵੋਟਰਸ ਕੋਲੋਂ 2 ਸਵਾਲ ਪੁੱਛੇ ਜਾਣਗੇ ਕਿ ਨਿਊਜ਼ਮ ਨੂੰ ਅਹੁਦੇ ਤੋਂ ਹਟਾ ਦੇਣਾ ਚਾਹੀਦਾ ਤੇ ਉਸ ਦੀ ਜਗ੍ਹਾ ਕੌਣ ਲਵੇਗਾ। ਦੂਜੇ ਸਵਾਲ ਦੀਆਂ ਵੋਟਾਂ ਦੀ ਗਿਣਤੀ ਤਾਂ ਹੀ ਕੀਤੀ ਜਾਵੇਗੀ ਜੇਕਰ ਪਹਿਲੇ ਸਵਾਲ ਦੇ ਜਵਾਬ ਵਿੱਚ ਅੱਧਿਓਂ ਵੱਧ ਵੋਟਰ ਹਾਂ ਵਿੱਚ ਜਵਾਬ ਦੇਣਗੇ। ਜਿਨ੍ਹਾਂ ਲੋਕਾਂ ਨੇ ਪਟੀਸ਼ਨ ਉੱਪਰ ਦਸਤਖਤ ਕੀਤੇ ਹਨ ਉਹਨਾਂ ਕੋਲ ਦਸਤਖਤ ਵਾਪਸ ਲੈਣ ਲਈ 30 ਦਿਨ ਦਾ ਸਮਾਂ ਹੈ। ਜੇਕਰ ਨਿਊਜ਼ਮ ਦੁਬਾਰਾ ਵੋਟਾਂ ਵਿੱਚ ਵੱਧ ਜਾਂਦੇ ਹਨ ਤਾਂ ਉਹ 2022 ਵਿੱਚ ਦੁਬਾਰਾ ਚੋਣ ਲੜਨ ਦੇ ਯੋਗ ਹੋਣਗੇ। ਇਸ ਤੋਂ ਦੱਸ ਦਈਏ ਕਿ 2003 ਵਿੱਚ ਡੈਮੋਕ੍ਰੈਟਿਕ ਗਵਰਨਰ ਗ੍ਰੇ ਡੇਵਿਸ ਨੂੰ ਦੁਬਾਰਾ ਵੋਟਾਂ ਵਿੱਚ ਅਹੁਦੇ ਤੋਂ ਹਟਾ ਦਿੱਤਾ ਗਿਆ ਸੀ ਅਤੇ ਉਸ ਦੀ ਜਗ੍ਹਾ ਰਿਪਬਲਿਕਨ ਅਰਨੋਲਡ ਗਵਰਨਰ ਬਣੇ ਸਨ। ਤੇ 2020 ਦੀ ਜਨਗਣਨ ਦੇ ਅਨੁਸਾਰ ਟੈਕਸਸ ਨੂੰ 2 ਹੋਰ ਕਾਂਗਰਸ ਸੀਟਾਂ ਮਿਲਣਗੀਆਂ, ਜਦਕਿ ਕੈਲੀਫੋਰਨੀਆ ਸਮੇਤ 7 ਰਾਜਾਂ ਵਿੱਚ ਇੱਕ ਸੀਟ ਘਟ ਜਾਵੇਗੀ। ਇਹ ਪ੍ਰਗਟਾਵਾ ਸੈਂਸਸ ਬਿਊਰੋ ਨੇ ਕੀਤਾ। ਇਹ ਤਬਦੀਲੀ ਆਬਾਦੀ ਦੇ ਇੱਧਰ-ਉੱਧਰ ਚਲੇ ਜਾਣ ਦੇ ਨਾਲ ਹੋਈ ਹੈ। ਟੈਕਸਸ ਸਮੇਤ ਕੁਝ 13 ਰਾਜ ਪ੍ਰਭਾਵਿਤ ਹੋਣਗੇ। ਕੋਲੋਰਾਡੋ, ਫਲੋਰੀਡਾ, ਮੋਂਟਾਨਾ, ਉੱਤਰੀ ਕੈਰੋਲਾਈਨਾ ਅਤੇ ਓਰੇਗਨ ਰਾਜਾਂ ਦੇ ਵਿੱਚ ਹਰੇਕ ਇੱਕ ਕਾਂਗਰਸ ਸੀਟ ਵੱਧ ਜਾਵੇਗੀ, ਜਦਕਿ ਕੈਲੀਫੋਰਨੀਆ, ਇਲੀਨੋਇਸ, ਮਿਸ਼ੀਗਨ, ਨਿਊਯਾਰਕ, ਓਹਾਇਓ, ਪੈਂਸਿਲਵੇਨੀਆ ਅਤੇ ਵੈਸਟ ਵਰਜੀਨੀਆ ਦੇ ਵਿੱਚ ਹਰੇਕ ਰਾਜ ਵਿੱਚ ਇੱਕ ਕਾਂਗਰਸ ਸੀਟ ਘਟ ਜਾਵੇਗੀ। ਇਹ ਤਬਦੀਲੀ 2022 ਵਿੱਚ ਹੋਣ ਵਾਲੀਆਂ ਮੱਧਕਾਲੀ ਚੋਣਾਂ ਤੇ ਲਾਗੂ ਹੋ ਸਕਦੀ ਹੈ। ਉਕਤ ਰਾਜਾਂ ਵਿੱਚ ਜਿੱਥੇ ਡੈਮੋਕ੍ਰੇਟਸ ਬਹੁਤ ਘੱਟ ਬਹੁਮਤ ਰੱਖਦੇ ਹਨ ਉੱਪਰ ਦਬਾਅ ਵੱਧ ਸਕਦਾ ਹੈ। ਆਬਾਦੀ ਆਧਾਰਿਤ ਪ੍ਰਤੀਨਿਧ ਸਦਨ ਦੀਆਂ 435 ਸੀਟਾਂ ਹਨ ਅਤੇ ਹਰੇਕ ਦਹਾਕੇ ਬਾਅਦ ਜਨਗਣਨਾ ਦੇ ਆਧਾਰ ਤੇ ਰਾਜਾਂ ਦੀਆਂ ਸੀਟਾਂ ਘਟਦੀਆਂ ਜਾਂ ਵੱਧਦੀਆਂ ਰਹਿੰਦੀਆਂ ਹਨ। ਜਿਨ੍ਹਾਂ ਰਾਜਾਂ ਦੀ ਆਬਾਦੀ ਵੱਧ ਜਾਂਦੀ ਹੈ ਉਹਨਾਂ ਦੀਆਂ ਸੀਟਾਂ ਵੱਧ ਜਾਂਦੀਆਂ ਨੇ ਤੇ ਜਿਨ੍ਹਾਂ ਰਾਜਾਂ ਦੀ ਆਬਾਦੀ ਦੂਜੇ ਰਾਜਾਂ ਵਿੱਚ ਚਲੀ ਜਾਂਦੀ ਹੈ ਉਹਨਾਂ ਦੀਆਂ ਸੀਟਾਂ ਘਟ ਜਾਂਦੀਆਂ ਨੇ। ਇਸ ਵੇਲੇ ਡੈਮੋਕ੍ਰੇਟਸ ਪ੍ਰਤੀਨਿਧ ਸਦਨ ਵਿੱਚ 218 ਦੇ ਮੁਕਾਬਲੇ 212 ਦੇ ਬਹੁਤ ਘੱਟ ਨਾਲ ਬਹੁਮਤ ਵਿੱਚ ਹੈ। 5 ਸੀਟਾਂ ਖਾਲੀ ਹਨ। ਜਿਨ੍ਹਾਂ ਰਾਜਾਂ ਵਿੱਚ ਸੀਟਾਂ ਵਧੀਆਂ ਹਨ ਉਹਨਾਂ ਵਿੱਚ ਰਿਪਬਲਿਕਨਸ ਦਾ ਦਬਦਬਾ ਹੈ। ਟੈਕਸਸ, ਫਲੋਰੀਡਾ, ਮੋਂਟਾਨਾ ਤੇ ਉੱਤਰੀ ਕੈਰੋਲਾਈਨਾ ਨੇ 2020 ਦੀਆਂ ਚੋਣਾਂ ਵਿੱਚ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਹੱਕ ਵਿੱਚ ਵੋਟ ਪਾਈ ਸੀ। ਹਾਲਾਂਕਿ ਉੱਤਰੀ ਕੈਰੋਲਾਈਨਾ ਵਿੱਚ ਟਰੰਪ ਨੇ ਜੋ ਬਾਈਡਨ ਨੂੰ 1.5% ਤੋਂ ਵੀ ਘੱਟ ਵੋਟਾਂ ਦੇ ਫਰਕ ਨਾਲ ਹਰਾਇਆ ਸੀ, ਜਦਕਿ ਓਰੇਗਨ ਤੇ ਕੋਲੋਰਾਡੋ ਦੇ ਵਿੱਚ ਡੈਮੋਕ੍ਰੇਟਸ ਦਾ ਹੱਥ ਉੱਪਰ ਰਿਹਾ ਸੀ। ਕੈਲੀਫੋਰਨੀਆ, ਇਲੀਨੋਇਸ ਤੇ ਨਿਊਯਾਰਕ ਜਿੱਥੇ ਸੀਟਾਂ ਘਟੀਆਂ ਹਨ ਬਾਈਡਨ ਜਿੱਤੇ। The 2020 census took a snapshot of all people living in the United States on April 1st, 2020, and the results are in. According to the 2020 census, the number of people living in the United States was 331,449,281. This represents an increase of 7.4% over the official population count from the 2010 census. This population growth rate is lower than the previous growth rate of 9.7% between the 2000 and 2010 censuses. In fact, the growth rate from 2010 to 2020 is the second slowest in U.S. history. The country's 7.4% increase in population this decade was only slightly more than the 7.3% increase between 1930 and 1940. For the regions, the South grew the fastest over the last decade, with a 10.2% increase in population, followed by the West with 9.2%, the Northeast with 4.1%, and the Midwest with 3.1%. The Northeast grew faster this decade than it grew between 2000 and 2010, while the other 3 regions grew slower this decade than the last. ਭਾਰਤ ਵਿੱਚ ਕੋਵਿਡ ਇਨਫੈਕਸ਼ਨ ਦੇ ਪ੍ਰਕੋਪ ਨੂੰ ਦੇਖਦਿਆਂ ਹੋਇਆਂ ਆਸਟ੍ਰੇਲੀਆ ਨੇ ਮੰਗਲਵਾਰ ਨੂੰ ਭਾਰਤ ਤੋਂ ਹਵਾਈ ਆਵਾਜਾਈ ਤੇ ਰੋਕ ਲਗਾ ਦਿੱਤੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਸਕਾਟ ਮੋਰਿਸਨ ਵੱਲੋਂ ਮਹਾਮਾਰੀ ਦੇ ਮਾਮਲਿਆਂ ਨੂੰ ਦੇਖਦੇ ਹੋਏ ਇਹ ਫੈਸਲਾ ਲਿਆ ਗਿਆ। ਇਸ ਦੇ ਤਹਿਤ ਆਗਾਮੀ 15 ਮਈ ਤੱਕ ਭਾਰਤ ਤੋਂ ਕੋਈ ਉਡਾਨ ਆਸਟ੍ਰੇਲੀਆ ਨਹੀਂ ਜਾਵੇਗੀ। ਇਸ ਤੋਂ ਪਹਿਲਾਂ ਥਾਈਲੈਂਡ, ਸਿੰਗਾਪੁਰ, ਬੰਗਲਾਦੇਸ਼, ਬ੍ਰਿਟੇਨ, ਕੈਨੇਡਾ ਸਮੇਤ ਦੁਨੀਆ ਦੇ ਦੇਸ਼ਾਂ ਨੇ ਭਾਰਤ ਤੋਂ ਜਾਣ ਵਾਲੇ ਯਾਤਰੀਆਂ ਤੇ ਪਾਬੰਦੀ ਲਗਾਈ ਹੋਈ ਹੈ। ਮੰਗਲਵਾਰ ਨੂੰ ਲਗਾਤਾਰ 6ਵੇਂ ਦਿਨ ਭਾਰਤ ਵਿੱਚ ਇਨਫੈਕਸ਼ਨ ਦੇ ਨਵੇਂ ਮਾਮਲਿਆਂ ਦਾ ਅੰਕੜਾ 3 ਲੱਖ ਤੋਂ ਵੱਧ ਦਰਜ ਕੀਤਾ ਗਿਆ। ਵਿਸ਼ਵ ਸਿਹਤ ਸੰਗਠਨ ਦੇ ਪ੍ਰਮੁੱਖ ਟੈਡਰੋਸ ਐਡਨੋਮ ਗੈਬ੍ਰੀਏਸਸ ਨੇ ਕਿਹਾ ਕਿ ਦੁਨੀਆ ਦੇ ਦੂਜੇ ਬਹੁ ਆਬਾਦੀ ਦੇਸ਼ ਭਾਰਤ ਵਿੱਚ ਮਹਾਮਾਰੀ ਕਾਰਨ ਹਾਲਾਤ ਦਿਲ ਨੂੰ ਝੰਜੋੜ ਦੇਣ ਵਾਲੇ ਨੇ। ਪ੍ਰਧਾਨ ਮੰਤਰੀ ਸਕਾਟ ਮੋਰਿਸਨ ਨੇ ਸੰਕਟ ਦੇ ਇਸ ਸਮੇਂ ਭਾਰਤ ਨਾਲ ਖੜੇ ਹੋਣ ਦਾ ਵਾਅਦਾ ਵੀ ਕੀਤਾ। ਤਾਂ ਦੱਸ ਦਈਏ ਕਿ ਆਸਟ੍ਰੇਲੀਆ ਦੇ ਪੱਛਮੀ ਰਾਜ ਦੇ ਪ੍ਰੀਮੀਅਰ ਮਾਰਕ ਮੈਕਗੋਵਨ ਨੇ ਇਹ ਦੋਸ਼ ਲਗਾਇਆ ਕਿ ਭਾਰਤ ਵਿੱਚ ਹੋਣ ਵਾਲੀ ਕਰੋਨਾ ਟੈਸਟਿੰਗ ਅਵਿਸ਼ਵਾਸਯੋਗ ਹੈ। ਉਹਨਾਂ ਆਖਿਆ ਕਿ ਇਹ ਗੱਲ ਭਾਰਤ ਤੋਂ ਪਰਤਣ ਵਾਲੇ ਯਾਤਰੀਆਂ ਦੇ ਦੁਬਾਰਾ ਕਰੋਨਾ ਟੈਸਟ ਕਰਾਏ ਜਾਣ ਤੋਂ ਬਾਅਦ ਸਾਹਮਣੇ ਆਈ ਹੈ। ਟੈਸਟ ਰਿਪੋਰਟ ਭਰੋਸੇਯੋਗ ਨਾ ਹੋਣ ਕਾਰਨ ਇਹ ਕਰੋਨਾ ਤੋਂ ਸੁਰੱਖਿਆ ਦਾ ਸਭ ਤੋਂ ਵੱਡਾ ਖਤਰਾ ਹੈ। ਕਈ ਖਤਰਿਆਂ ਨੂੰ ਦੇਖਦਿਆਂ ਹੋਇਆਂ ਹੁਣ ਆਸਟ੍ਰੇਲੀਆ ਨੇ ਭਾਰਤ ਤੋਂ ਆਉਣ ਵਾਲੀਆਂ ਉਡਾਨਾਂ ਤੇ ਪਾਬੰਦੀ ਲਗਾ ਦਿੱਤੀ ਹੈ। Australia, by contrast, has obviously had a very different experience, and that places us in a unique position amongst many countries to lend our support to India at this time.
India has been determined also to be a high-risk country under the process we've put in place for the purpose of travel arrangements. Not only do we have to reach out and support our friends and family and all of those across India, but we also need to take the appropriate steps to ensure that here in Australia we have our border protection arrangements upgraded and put in place to deal with the risks that clearly present from travel from India. Today we agreed, in addition to the measures that I announced after the last National Cabinet meeting, to pause direct passenger flights between India and Australia until the 15th of May. It will be reviewed prior to that time in terms of any further extension of that pause in those arrangements. This will impact directly on 2 passenger services from India into Sydney and 2 repatriation flights from India to Darwin. This impacting around 500 arrivals. Passengers on all future flights, when and if these flights are resumed going forward, we were required to have both a negative PCR test and a negative rapid antigen test prior to uplift. Further flights to India will be considered, as I said, prior to the 15th of May, with a focus on supporting vulnerable Australians, and in particular in relation to charter flights that are being put in place by the Australian government. Now, for indirect flights, because that is another way that people who may have been in India would come to Australia. Already it has been announced and we're advised that indirect flights through Doha, Dubai, Singapore and Kuala Lumpur, we are aware that flights to and from these transit points and India have been paused by the respective governments. So that third country entry point into Australia has already been closed by those key embarkation points to Australia. ਉਧਰ ਸਕਾਟਲੈਂਡ ਵਿੱਚ ਕਰੋਨਾ ਵਾਇਰਸ ਦੇ ਮਾਮਲਿਆਂ ਨੂੰ ਲੱਭਣ ਲਈ ਸਰਕਾਰ ਵੱਲੋਂ ਹਰ ਇੱਕ ਲਈ ਰੈਪਿਡ ਕੋਵਿਡ ਟੈਸਟਿੰਗ ਕਿਟਸ ਉਪਲਬਧ ਕਰਵਾਈਆਂ ਜਾਣਗੀਆਂ। ਕੋਈ ਵੀ ਨਿਵਾਸੀ ਜੋ ਟੈਸਟ ਕਰਨਾ ਚਾਹੁੰਦਾ ਹੈ, ਸਥਾਨਕ ਵਾਕ-ਇਨ ਜਾਂ ਡਰਾਈਵ ਥਰੂ ਟੈਸਟ ਸਾਈਟ ਤੋਂ ਅਪਾਇੰਟਮੈਂਟ ਬੁੱਕ ਕੀਤੇ ਬਿਨਾਂ ਇਹ ਟੈਸਟ ਕਿਟ ਲੈ ਸਕਦਾ ਹੈ। ਸਕਾਟਲੈਂਡ ਦੀ ਸਰਕਾਰ ਨੇ ਆਖਿਆ ਕਿ ਇਹ ਯੋਜਨਾ ਵਾਇਰਸ ਦੇ ਉਹਨਾਂ ਮਾਮਲਿਆਂ ਦਾ ਪਤਾ ਲਗਾਉਣ ਲਈ ਤਿਆਰ ਕੀਤੀ ਗਈ ਹੈ ਜੋ ਸਾਹਮਣੇ ਨਹੀਂ ਆਏ ਅਤੇ ਕੋਵਿਡ-19 ਲੱਛਣ ਤੋਂ ਬਿਨਾਂ ਕੋਈ ਵੀ ਵਿਅਕਤੀ ਖੁਦ ਜਾਂਚ ਕਰ ਸਕਦਾ ਹੈ। ਇਸ ਵਿੱਚ ਉਹ ਲੋਕ ਵੀ ਸ਼ਾਮਿਲ ਹਨ ਜੋ ਸਕਾਟਲੈਂਡ ਦੀ ਯਾਤਰਾ ਦੀ ਯੋਜਨਾ ਬਣਾ ਰਹੇ ਹਨ, ਜਿਸ ਲਈ ਪਹਿਲਾ ਟੈਸਟ ਯਾਤਰਾ ਤੋਂ 3 ਦਿਨ ਪਹਿਲਾਂ ਤੇ ਦੂਜਾ ਰਵਾਨਗੀ ਵਾਲੇ ਦਿਨ ਲਿਆ ਜਾਣਾ ਚਾਹੀਦਾ ਹੈ। 16 ਅਪ੍ਰੈਲ ਤੋਂ ਲੋਕਾਂ ਨੂੰ ਸਕਾਟਲੈਂਡ ਭਰ ਦੀ ਯਾਤਰਾ ਕਰਨ ਦੀ ਆਗਿਆ ਦਿੱਤੀ ਗਈ ਹੈ। ਸਰਕਾਰ ਦੁਆਰਾ ਮੁਹੱਈਆ ਕਰਵਾਏ ਜਾਣ ਵਾਲੇ ਹਰੇਕ ਟੈਸਟ ਪੈਕ ਵਿੱਚ 7 ਲੇਟਰਲ ਫਲੋ ਕਿਟਸ ਹੋਣਗੀਆਂ ਜੋ ਲਗਭਗ 30 ਮਿੰਟਾਂ ਵਿੱਚ ਨਤੀਜੇ ਦੇ ਸਕਦੀਆਂ ਨੇ। ਜੇ ਟੈਸਟ ਸਕਾਰਾਤਮਕ ਤੌਰ ਤੇ ਵਾਪਸ ਆਉਂਦਾ ਤਾਂ ਲੋਕਾਂ ਨੂੰ ਇਕਾਂਤਵਾਸ ਹੋਣ ਦੇ ਨਾਲ ਨਤੀਜੇ ਦੀ ਪੁਸ਼ਟੀ ਕਰਨ ਲਈ PCR ਟੈਸਟ ਆਰਡਰ ਕਰਨ ਲਈ ਕਿਹਾ ਗਿਆ। ਸਿਹਤ ਮਾਹਿਰਾਂ ਅਨੁਸਾਰ ਮੌਜੂਦਾ ਟੈਸਟਿੰਗ ਰਣਨੀਤੀ ਦੇਸ਼ ਨੂੰ ਤਾਲਾਬੰਦੀ ਤੋਂ ਸੁਰੱਖਿਅਤ ਢੰਗ ਨਾਲ ਬਾਹਰ ਕੱਢਣ ਦੇ ਯਤਨਾਂ ਵਿੱਚ ਮਦਦ ਕਰੇਗੀ। ਅੰਤ ਵਿੱਚ ਬ੍ਰਿਟੇਨ ਨੇ ਮੰਗਲਵਾਰ ਨੂੰ ਆਖਿਆ ਕਿ ਉਹ ਫਿਲਹਾਲ ਕੋਵਿਡ-19 ਟੀਕਿਆਂ ਲਈ ਆਪਣੀ ਘਰੇਲੂ ਤਰਜੀਹ ਤੇ ਜ਼ੋਰ ਦੇ ਰਿਹਾ ਹੈ। ਇਸ ਪੜਾਅ ਵਿੱਚ ਭਾਰਤ ਜਿਹੇ ਜ਼ਰੂਰਤਮੰਦ ਮੁਲਕਾਂ ਨੂੰ ਮੁਹੱਈਆ ਕਰਵਾਉਣ ਦੇ ਲਈ ਉਸ ਕੋਲ ਹੁਣ ਹੋਰ ਖੁਰਾਕਾਂ ਨਹੀਂ ਹਨ। ਭਾਰਤ ਵਿੱਚ ਮਹਾਮਾਰੀ ਦੀ ਭਿਆਨਕ ਦੂਜੀ ਲਹਿਰ ਦੇ ਸਬੰਧ ਵਿੱਚ ਬ੍ਰਿਟਿਸ਼ ਪ੍ਰਧਾਨ ਮੰਤਰੀ ਬੋਰਿਸ ਜੌਨਸਨ ਨੇ ਆਖਿਆ ਕਿ ਇਸ ਪ੍ਰਕਿਰਿਆ ਦੀ ਲਗਾਤਾਰ ਸਮੀਖਿਆ ਕੀਤੀ ਜਾ ਰਹੀ ਹੈ। ਮੁਲਕ 495 ਆਕਸੀਜਨ ਕੰਸਟ੍ਰੇਨਰ, 120 ਵੈਂਟੀਲੇਟਰ ਆਦਿ ਦਾ ਇੱਕ ਸਹਾਇਤਾ ਪੈਕੇਜ ਭੇਜ ਰਿਹਾ ਹੈ ਤਾਂ ਜੋ ਭਾਰਤ ਵਿੱਚ ਸਪਲਾਈ ਦੀ ਕਮੀ ਨੂੰ ਪੂਰਾ ਕੀਤਾ ਜਾ ਸਕੇ। ਉੱਥੇ ਹੀ 100 ਵੈਂਟੀਲੇਟਰ ਅਤੇ 95 ਆਕਸੀਜਨ ਕੰਟੇਨਰਸ ਦੀ ਪਹਿਲੀ ਖੇਪ ਮੰਗਲਵਾਰ ਤੱਕ ਭਾਰਤ ਪਹੁੰਚ ਜਾਵੇਗੀ। ਬੁਲਾਰੇ ਨੇ ਆਖਿਆ ਕਿ ਅਸੀਂ ਫਰਵਰੀ ਵਿੱਚ ਵਚਨਬੱਧਤਾ ਜਤਾਈ ਸੀ ਕਿ ਬ੍ਰਿਟੇਨ ਨੂੰ ਹੋਣ ਵਾਲੀ ਸਪਲਾਈ ਦੇ ਨਾਲ ਹੋਰ ਖੁਰਾਕਾਂ ਕੋਵੈਕਸ ਖਰੀਦ ਪੂਲ ਅਤੇ ਜ਼ਰੂਰਤਮੰਦ ਮੁਲਕਾਂ ਨੂੰ ਦਿੱਤੀਆਂ ਜਾਣਗੀਆਂ। ਉਹਨਾਂ ਆਖਿਆ ਕਿ ਅਜੇ ਅਸੀਂ ਘਰੇਲੂ ਮੋਰਚੇ ਤੇ ਜ਼ੋਰ ਦੇ ਰਹੇ ਹਾਂ ਅਤੇ ਸਾਡੇ ਕੋਲ ਹੋਰ ਖੁਰਾਕਾਂ ਉਪਲਬਧ ਨਹੀਂ ਹਨ। ਪਿਛਲੇ ਹਫ਼ਤੇ ਦੇ ਅਖੀਰ ਵਿੱਚ FCOD ਨੇ ਐਲਾਨ ਕੀਤਾ ਸੀ ਕਿ ਭਾਰਤ ਸਰਕਾਰ ਨਾਲ ਵਿਚਾਰ ਵਟਾਂਦਰੇ ਤੋਂ ਬਾਅਦ ਕੋਵਿਡ-19 ਵਿਰੁੱਧ ਲੜਾਈ ਵਿੱਚ ਦੇਸ਼ ਦਾ ਸਮਰਥਨ ਕਰਨ ਲਈ 600 ਤੋਂ ਵੱਧ ਜ਼ਰੂਰੀ ਡਾਕਟਰੀ ਉਪਕਰਨਾਂ ਨੂੰ ਭਾਰਤ ਭੇਜਿਆ ਜਾਵੇਗਾ। ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਬੋਰਿਸ ਜੌਨਸਨ ਨੇ ਕਿਹਾ ਕਿ ਸੈਂਕੜੇ ਆਕਸੀਜਨ ਉਪਕਰਨ ਅਤੇ ਵੈਂਟੀਲੇਟਰਸ ਸਣੇ ਮਹੱਤਵਪੂਰਨ ਮੈਡੀਕਲ ਉਪਕਰਨ ਹੁਣ ਇਸ ਭਿਆਨਕ ਵਾਇਰਸ ਤੋਂ ਜਾਨੀ ਨੁਕਸਾਨ ਦੀ ਰੋਕਥਾਮ ਦੇ ਯਤਨਾਂ ਦਾ ਸਮਰਥਨ ਕਰਨ ਲਈ ਬ੍ਰਿਟੇਨ ਤੋਂ ਭਾਰਤ ਜਾ ਰਹੇ ਹਨ, ਜਦਕਿ ਇਸ ਸੰਕਟ ਦੇ ਸਮੇਂ ਬ੍ਰਿਟੇਨ ਦੇ ਵਿਦੇਸ਼ ਸਕੱਤਰ ਡੋਮਿਨਿਕ ਰੌਬ ਨੇ ਵਿਦੇਸ਼ ਮੰਤਰੀ S ਜੈਸ਼ੰਕਰ ਨਾਲ ਗੱਲਬਾਤ ਵੀ ਕੀਤੀ।